हाँ जी, सत श्री अकाल जी। मेरे सारे यूट्यूब वाले वीरां भैणां नूं आस करते हाँ कि मेरे सारे वीर भैण भरा वधिया ही होणगे। ते अज आपां लैके आए हां तुहाडे वास्ते फिर तो एक नवीं वीडियो। ते इस वीडियो दे विच आपां गल करांगे पैसों बारे। आपां गल करनी है इस विच कि किन्ने पैसे लगते आ। हुण 2025 विच पेपर फिर ओपन होने आ, ठीक है, ते फाइलां भी रेडी होनियां शुरू हो जाणियां वा। ते वीरां भरावां दा जवाब, मतलब कि सवाल जिहड़ा वा ओह इह वा कि पैसे किन्ने लगदे आ, किन्ने क पैसे जिहड़े वा जायज़ वा कि पेपर भरन दे इटली दे 9 मंथ वाले, ते भावें ओह आपां कह लईए कि साल वाले। ठीक है, इस टॉपिक बारे गल करांगे क्योंकि कई वीर भरा हैगे जिहड़े बड़े बड़े मतलब कि 16-17 लाख रुपया भी दे दिंदे आ पेपर भरवाउण दे मारे, पर इन्ने पैसे नहीं लगते जिन्ने के जायज़ रेट चलता। उहदे बारे आपां गल करांगे किन्ना क जिहड़ा जायज़ रेट चलता वा। बाकी आपो अपने एजेंटां दे सारे आपो अपने मतलब कि आपां कह लईए कि रेट वा, कोई फिक्स रेट नहीं हैगा, पर आपां गल करांगे किन्ने के जिहड़े जायज़ वा, जिन्ने च जिहड़े वा नॉर्मल सारे एजेंट जिहड़े वा ये पेपर भर के दिंदे आ, भावें उह 9 मंथ वाले होण ते भावें होण साल वाले। ज़्यादा चिर नाल इहदे होए करदे आ वीडियो स्टार्ट। बट वीडियो स्टार्ट करन तों पहलां तुहानूं मैं एक गल जरूर कहूंगा, जिन्हां ने साडे चैनल नूं हाले तक सबसक्राइब नहीं किया चैनल नूं सबसक्राइब जरूर कर लवो, ते नाल ही बैल आईकॉन नूं वी आल ते सैट कर लवो तां जो असीं कोई भी नवीं वीडियो अपलोड करिए ते तुहानूं तो नोटिफिकेशन सब तो पहलियां विच मिल जाए, ते तुसीं उस वीडियो विचों कुछ सीख सको ते कुछ सिखा सको। ते जिन्हां ने सानूं हाले तक इंस्टाग्राम दे उत्ते फॉलो नहीं कीता, हुण जाके इंस्टाग्राम ते भी फॉलो कर लवो, उसदा लिंक तुहानूं मिल जूगा डिस्क्रिप्शन विच। ते जेकर तुहाडा कोई भी सवाल हैगा तुसीं मैनूं उत्थे परसनली मैसेज करके पुछ सकदे जी, आपां तुहानूं जवाब जरूर देवांगे। लो भी फिर करदे आं वीडियो स्टार्ट, गलबात करदे आं पेपरां बारे कि तुहानूं सारिआं नूं पता लग ही गया कि पेपरां जिहड़ियां फाइलां रेडी होणियां वा वो शुरू हो जाणियां वा नवंबर दे विच, मतलब कि अगले महीने जिहड़ियां वा फाइल रेडी जिहड़ियां फाइलां वा वो रेडी होणियां हो जाणियां वा शुरू। ठीक है, ते गलबात करदे आं आपां पैसों बारे कि पैसे किन्ने क जायज़ वा ते किन्ने जिहड़े वा नजायज़ वा। पर उस तों बाद तुहानूं मैं एक गल कह दां कि किसी भी वीर भरा ने जिन्हें 9 मंथ वाला भावें साल वाला वीज़ा वा मतलब कि लवाउणा वा, अपने एजेंटां तुसीं गल कीती आ उहदे नाल स्पष्ट तौर पर यह गल जरूर कर लियो कि तुहाडे मतलब कि पैसे जिहड़े आ उह वीज़ा लगन तों बाद दी गल करियो। मेरे वीर भरा जिन्ने भी हैगे वीर भरा सारे तुसीं तकरीबन मेरे वीर भरा गल करके अपने एजेंट नाल ते ज़्यादा वधिया रहोगे कि तुहाडा जदों तुहाडा तुहाडे तुहाडे हाथ 'च तुहाडा वीज़ा आ जाऊगा उस तों बाद पैसों की गल करो कि तुहाडा जदों वीज़ा लग जाता वा उस तों बाद तुसीं अपने पैसे जिहड़े वा देने वा, वह भावें हुण 8 लाख 8 लाख 'च गल की होवे, भावें तुसीं 10 लाख 'च गल की होवे, भावें तुसीं 12 लाख विच गल की होवे। ਠੀਕ ਆ, ਕਈ ਜਿਹੜੇ ਵੀਰ ਭਰਾ ਹੈਗੇ ਆ 14 ਲੱਖ ਵੀ ਭਰ ਦਿੰਦੇ ਆ, 15 ਲੱਖ ਵੀ ਭਰ ਦਿੰਦੇ ਆ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਕਿ ਏਜੰਟਾਂ ਨੇ ਠੱਗੀ ਕਿਵੇਂ ਮਾਰਨੀ ਹੈ, ਇਸ ਬਾਰੇ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਠੱਗੀ ਕਿਵੇਂ ਮਾਰਨੀ ਹੈ ਏਜੰਟਾਂ ਨੇ। ਤੁਹਾਨੂੰ ਇਹ ਏਜੰਟ ਤੁਹਾਡਾ ਕਹੂਗਾ ਕਿ ਜਿਹੜੇ ਪੇਪਰ ਵਾ ਦੋ ਤਰੀਕਿਆਂ ਦੇ ਆ, ਇੱਕ ਹੈਗੇ ਆ 8 ਲੱਖ ਵਾਲੇ ਅਤੇ ਇੱਕ ਹੈਗੇ ਆ 12 ਲੱਖ ਵਾਲੇ। ਜਿਹੜਾ 8 ਲੱਖ ਵਾਲੇ ਆ ਇਹਦੇ 'ਚ ਤੁਹਾਡਾ ਪੇਪਰ ਨਿਕਲਣ ਦੇ ਚਾਂਸ 50-50 ਆ, ਪਰ ਜੇਕਰ ਤੁਸੀਂ ਪੇਪਰ ਭਰੋਗੇ 12 ਲੱਖ ਵਾਲੇ ਤਾਂ ਫਿਰ ਤੁਹਾਡੇ ਜਿਹੜੇ ਚਾਂਸ ਹੈਗੇ ਆ ਉਹ ਤੁਹਾਡੇ 100% ਹੀ ਚਾਂਸ ਹੈਗੇ ਕਿ ਤੁਹਾਡੇ ਕੋਲੋਂ 4 ਲੱਖ ਰੁਪਇਆ ਵੱਧ ਲੈਣ ਵਾਸਤੇ ਤੁਹਾਨੂੰ ਉਹਨਾਂ ਨੇ ਝੂਠ ਬੋਲਣਾ ਵਾ। ਕਿ ਜੇਕਰ ਤੁਸੀਂ 8 ਲੱਖ ਵਾਲੇ ਭਰੋਗੇ ਤੁਹਾਡੇ ਚਾਂਸ ਹੈਗੇ ਆ 50-50, ਪਰ ਜੇਕਰ ਤੁਸੀਂ 12 ਲੱਖ ਵਾਲੇ ਪੇਪਰ ਭਰੋਗੇ ਤਾਂ ਤੁਹਾਡੇ ਚਾਂਸ ਜਿਹੜੇ ਵਾ ਉਹ 100% ਹੋ ਜਾਂਦੇ ਆ ਕਿ ਪੈਸੇ ਦੇ ਕੇ ਤੁਹਾਡੇ ਪੇਪਰ ਜਿਹੜੇ ਆ ਨਿਕਲ ਜਾਣੇ ਆ। ਪਰ ਮੇਰੀ ਮਿੱਤਰੋ ਮੇਰੀ ਗੱਲ ਸੁਣ ਲਓ, ਇਹ ਸਾਰੀਆਂ ਗੱਲਾਂ ਹੁੰਦੀਆਂ ਵਾ ਫੇਕ। ਠੀਕ ਆ, ਕਿਉਂਕਿ ਪੈਸੇ ਦੇ ਕੇ ਪੇਪਰ ਨਹੀਂ ਨਿਕਲਦੇ, ਭਾਵੇਂ ਜਿੱਡਾ ਮਰਜ਼ੀ ਕੋਈ ਅਮੀਰ ਬੰਦਾ ਵਾ ਉਹ ਆਪਣੇ ਪੈਸੇ ਦੇ ਕੇ ਪੇਪਰ ਨਹੀਂ ਕਢਾ ਸਕਦਾ, ਪੇਪਰ ਆਪੇ ਉਹਨਾਂ ਨੇ ਪਰਫਾਤੂਰਾ ਵਾਲਿਆਂ ਨੇ ਆਪੇ ਹੀ ਕੱਢਣੇ ਹੁੰਦੇ ਵਾ, ਹੋਰ ਕਿਸੇ ਨੇ ਪੇਪਰ ਨਹੀਂ ਕਢਾ ਸਕਦਾ, ਨਾ ਕੋਈ ਮਾਲ ਕਢਾ ਸਕਦਾ ਪੇਪਰ, ਅਤੇ ਨਾ ਕੋਈ ਬੰਦਾ ਪੈਸੇ ਦੇ ਕੇ ਪੇਪਰ ਕਢਾ ਸਕਦਾ ਵਾ। ਇੱਕ ਕਿ ਜੇਕਰ ਤੁਹਾਡਾ ਤੁਹਾਨੂੰ ਏਜੰਟ ਕਹੇ ਕਿ 8 ਲੱਖ ਵਾਲੇ ਭਰੋਗੇ ਤਾਂ ਇੰਨੇ ਚਾਂਸ ਵਾ, ਅਤੇ 10-12 ਲੱਖ ਵਾਲੇ ਭਰੋਗੇ ਤੁਹਾਡੇ ਜਿਹੜੇ ਚਾਂਸ ਵਾ ਉਹ ਵੱਧ ਜਾਂਦੇ ਆ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੀ। ਇਹ ਸਿਰਫ ਉਹਨਾਂ ਨੇ ਠੱਗੀ ਦਾ ਢੰਗ ਬਣਾਇਆ ਵਾ ਕਿ ਤੁਹਾਡੇ ਕੋਲ ਪੈਸੇ ਲੁੱਟਣੇ ਵਾ, ਅਤੇ ਉਹ ਕਿਹੜੇ ਤਰੀਕੇ ਨਾਲ ਉੱਟਿਆ ਜਾਏ। ਅਤੇ ਮੇਰੇ ਵੀਰ ਭਰਾ ਕਈ ਹੈਗੇ ਵੀ ਆ, ਮੈਨੂੰ ਪਰਸਨਲੀ ਵੀ ਮੈਸੇਜ ਆਇਆ ਕਈ ਵੀਰਾਂ ਭਰਾਵਾਂ ਦੇ ਕਿ ਉਹਨਾਂ ਨੇ ਕੀਤਾ ਵਾ ਇੱਦਾਂ, ਕਿ ਮੈਨੂੰ ਪੁੱਛਦਾ ਕਿ ਸਰ ਜੇਕਰ ਅਸੀਂ ਪੈਸੇ ਥੋੜ੍ਹੇ ਵੱਧ ਦਈਏ ਤਾਂ ਪੇਪਰ ਨਿਕਲਣ ਦੇ ਚਾਂਸ ਜ਼ਿਆਦਾ ਹੁੰਦੇ ਵਾ, ਇੱਦਾਂ ਦੀ। ਪਰ ਕੋਈ ਵੀ ਗੱਲ ਨਹੀਂ ਹੁੰਦੀ ਜੇ ਨਾ ਪੇਪਰ ਕੋਈ ਕਢਾ ਸਕਦਾ ਜੇ ਨਾ ਪੈਸੇ ਦੇ ਪੇਪਰ ਜਿਹੜੇ ਆ ਨਿਕਲਦੇ ਆ। ਇਸ ਕਰਕੇ ਮੇਰੇ ਵੀਰ ਭਰਾ ਇਹ ਠੱਗੀ ਤੋਂ ਜ਼ਰੂਰ ਬਚਿਓ। ਹੁਣ ਆਪਾਂ ਗੱਲ ਕਰਦੇ ਹਾਂ ਕਿੰਨੇ ਕੁ ਪੈਸੇ ਜਿਹੜੇ ਵਾ ਜਾਇਜ਼ ਵਾ ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਠੀਕ ਆ, ਕਿਉਂਕਿ ਕਈ ਵੀਰ ਭਰਾ ਤੁਹਾਨੂੰ ਪਤਾ ਨੋਰਮਲੀ ਗੱਲ ਕਿ ਸਾਰਿਆਂ ਕੋਲ 10-10-12-12 ਲੱਖ ਘਰੇ ਤਾਂ ਹੁੰਦਾ ਨਹੀਂ ਹੈ। ਠੀਕ ਆ, ਕਿਸੇ ਨੇ ਫੜ ਤੜ ਕਰਨੇ ਤਾਂ ਕਿਸੇ ਨੇ ਵਿਆਜੀ ਫੜਨੇ ਆ, ਕਿਸੇ ਨੇ ਆਪਣਾ ਦੁਕਾਨ ਵੇਚਣੀ ਆ, ਕਿਸੇ ਨੇ ਕਿਸੇ ਕੋਲ ਰਿਸ਼ਤੇਦਾਰਾਂ ਕੋਲ ਫੜਨੇ ਆ ਪੈਸੇ, ਉਧਾਰੇ ਫੜਨੇ ਆ ਪੈਸੇ। ਠੀਕ ਹੈ, ਸਾਰਿਆਂ ਨੇ ਫੜਨੇ, ਫੜ ਤੜ ਇੱਕ ਬੰਦਾ ਕੰਮ ਕਰਦਾ ਵਾ। ਪਰ ਤੁਹਾਨੂੰ ਮੈਂ ਦੱਸ ਦੇਵਾਂ ਕਿ ਕਿੰਨੇ ਪੈਸੇ ਜਿਹੜੇ ਵਾ ਜਾਇਜ਼ ਲੱਗਦੇ ਆ। ਰੇਟ ਜਿਹੜਾ ਸ਼ੁਰੂ ਹੁੰਦਾ ਵਾ 9 ਮੰਥ ਵਾਲੇ ਪੇਪਰਾਂ ਦਾ ਅਤੇ ਸਾਲ ਵਾਲੇ ਪੇਪਰਾਂ ਦਾ ਜਿਹੜਾ ਸ਼ੁਰੂ ਹੁੰਦਾ ਵਾ ਉਹ 8 ਲੱਖ ਤੋਂ ਸ਼ੁਰੂ ਹੋ ਜਾਂਦਾ ਵਾ। 8 ਲੱਖ ਤੋਂ ਸ਼ੁਰੂ ਹੋ ਕੇ
12 ਕੁ ਲੱਖ ਤੱਕ ਕਿਹੜਾ ਵਾ ਰੇਟ ਚੱਲਦਾ ਵਾ, ਜਿਹੜਾ ਆਪਾਂ ਨੋਰਮਲ ਰੇਟ ਕਹਿ ਦਈਏ, ਜਿਹੜਾ ਏਜੰਟ ਅੱਜ ਕੱਲ੍ਹ ਮੰਗਦੇ ਆ, ਉਹ ਆਪਾਂ 8 ਲੱਖ ਤੋਂ ਲੈ ਕੇ ਸਾਢੇ 8 ਲੱਖ ਹੋ ਜਾਏ, 9 ਲੱਖ ਹੋ ਜਾਏ, 9.5 ਲੱਖ ਹੋ ਜਾਏ, 10 ਲੱਖ ਹੋ ਜਾਏ, 10.5 ਲੱਖ ਹੋ ਜਾਏ, 11 ਲੱਖ ਹੋ ਜਾਏ, 11.5 ਲੱਖ ਹੋ ਜਾਏ, ਇੰਨੇ ਕੁ ਪੈਸੇ ਜਿਹੜੇ ਵਾ ਇਹ ਜਾਇਜ਼ ਵਾ, ਇੰਨੇ ਕੁ ਪੈਸੇ ਜਿਹੜੇ ਵਾ ਵਕੀਲ ਮੰਗਦੇ ਹੀ ਮੰਗਦੇ ਆ ਤਕਰੀਬਨ ਸਾਰੇ। ਪਰ ਜੇਕਰ ਤੁਹਾਨੂੰ ਕੋਈ ਕਹੇ ਇਸ ਤੋਂ ਵੱਧ ਪੈਸੇ, ਮਤਲਬ ਕਿ ਕਹਿ ਦੇ ਕੋਈ ਕਹੇ ਤੁਹਾਨੂੰ 15 ਲੱਖ ਲੱਗੂ ਤੁਹਾਡਾ, ਤੁਹਾਡੇ ਪੇਪਰ ਨਿਕਲਦੇ ਚਾਂਸ 100% ਆ। ਪੇਪਰ ਤੁਹਾਡੇ ਜੇਕਰ ਤੁਸੀਂ 8 ਲੱਖ ਵਾਲੇ ਭਰਨੇ ਆ, ਤੁਹਾਡੇ ਉਹ ਵੀ ਨਿਕਲਦੇ ਚਾਂਸ 100, ਆਪਾਂ ਕਹਿ ਲਈਏ ਕਿ ਜੇਕਰ ਤੁਹਾਡੇ ਨਿਕਲਣੇ ਆ ਉਹ ਤੁਹਾਡੇ ਨਿਕਲ ਜਾਣੇ। ਜੇਕਰ ਤੁਹਾਡਾ ਦਾਣਾ ਪਾਣੀ ਲਿਖਿਆ ਇਟਲੀ ਵਿੱਚ, ਫਿਰ ਤੁਹਾਡਾ ਪੇਪਰ ਭਾਵੇਂ ਤੁਸੀਂ 8 ਲੱਖ ਛੱਡ ਕੇ ਤੁਸੀਂ 6 ਲੱਖ 'ਚ ਭਰੇ ਹੋਗੇ ਪੇਪਰ, ਤੁਹਾਡੇ 6 ਲੱਖ 'ਚ ਵੀ ਨਿਕਲ ਜਾਣੇ ਆ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ ਜਿਹੜਾ ਰੇਟ ਵਾ ਨੋਰਮਲੀ 8 ਲੱਖ ਤੋਂ ਲੈ ਕੇ ਅਤੇ 12 ਲੱਖ ਤੱਕ ਰੇਟ ਹੈਗਾ ਵਾ ਪੇਪਰਾਂ ਦਾ। ਇਸ ਤੋਂ ਵੱਧ ਜੇਕਰ ਤੁਹਾਨੂੰ ਕੋਈ ਏਜੰਟ ਕਹੇ ਤਾਂ ਉਹ ਤੁਹਾਡੇ ਨਾਲ ਸਰਾਸਰ ਠੱਗੀ ਮਾਰ ਰਿਹਾ ਵਾ, ਠੀਕ ਹੈ। ਹੁਣ ਕਈ ਵੀਰ ਭਰਾ ਨੇ ਕਹਿੰਗੇ ਕਿ ਅਸੀਂ 6 ਲੱਖ 'ਚ ਵੀ ਗੱਲ ਕੀਤੀ, 5.5 ਲੱਖ 'ਚ ਵੀ ਗੱਲ ਕੀਤੀ ਆ, ਅਸੀਂ 4 ਲੱਖ 'ਚ ਵੀ ਗੱਲ ਕੀਤੀ ਆ, 5 ਲੱਖ 'ਚ ਵੀ ਗੱਲ ਕੀਤੀ ਆ। ਉਹ ਮੈਂ ਤੁਹਾਨੂੰ ਕਹਿੰਦਾ, ਤਾਂ ਤੁਹਾਨੂੰ ਮੈਂ ਆਖਿੰਦਾ ਕਿ ਕੋਈ ਫਿਕਸ ਰੇਟ ਨਹੀਂ ਹੁੰਦਾ ਇਹ ਏਜੰਟਾਂ ਦਾ, ਇਹ ਆਪੋ ਆਪਣੇ ਸਾਰਿਆਂ ਦਾ ਰੇਟ ਬਣਾਏ ਆ, ਕਿਉਂਕਿ ਇਹ ਪੈਸੇ ਸਾਰੇ ਏਜੰਟਾਂ ਦੇ ਕੋਲ ਜਾਂਦੇ ਹੁੰਦੇ, ਕਿਉਂਕਿ ਜਿਨ੍ਹਾਂ ਨੇ ਤੁਹਾਡਾ ਰਾਹ ਖੋਲ੍ਹਣਾ ਵਾ ਇਟਲੀ ਦਾ, ਉਹਨਾਂ ਕੋਲ ਸਾਰੇ ਪੈਸੇ ਜਾਣੇ ਆ, ਕਿਉਂਕਿ ਜਿਹੜੀ ਫੀਸ ਲੱਗਦੀ ਉਹਦੇ ਨੋਰਮਲ ਫੀਸ ਜਿਹੜੀ ਥੋੜ੍ਹੀ ਥੋੜ੍ਹੀ ਜਿਹੀ ਲੱਗਦੀ ਆ, ਬਾਕੀ ਸਾਰੇ ਪੈਸੇ ਏਜੰਟਾਂ ਦੇ। ਹੁਣ ਏਜੰਟ ਜੇਕਰ ਮੂੰਹ ਢੱਡ ਨੂੰ ਟੱਡੀ ਜਾਵੇ ਭਾਵੇਂ 15 ਲੱਖ ਤੁਹਾਨੂੰ ਕਹੀ ਜਾਵੇ, ਅਤੇ ਜੇਕਰ ਉਹਨੇ ਪੈਸੇ ਨੋਰਮਲ ਜੇ ਰੱਖੇ ਹੋਣ ਭਾਵੇਂ ਤੁਹਾਨੂੰ 6 ਲੱਖ ਕਹਿ ਦੇ, 6 ਲੱਖ ਤੁਹਾਡੇ ਪੇਪਰ ਭਰ ਦੇ। ਇਸ ਕਰਕੇ ਆਪੋ ਆਪਣੇ ਰੇਟ ਹੁੰਦੇ ਵਾ, ਪਰ ਨੋਰਮਲੀ ਜਿਹੜਾ ਰੇਟ ਵਾ 8 ਲੱਖ ਤੋਂ ਲੈ ਕੇ 10 ਲੱਖ ਹੋ ਜਾਏ, 11 ਲੱਖ ਹੋ ਜਾਏ, ਇੰਨਾ ਕੁ ਰੇਟ ਸਹੀ ਵਾ। ਇਸ ਤੋਂ ਬਾਅਦ ਜੇਕਰ ਤੁਹਾਨੂੰ ਜ਼ਿਆਦਾ ਕੋਈ ਕਹੇ, ਉਹ ਫਿਰ ਤੁਹਾਡੇ ਨਾਲ ਠੱਗੀ, ਮਤਲਬ ਕਿ ਮੂੰਹ ਢੱਡ ਕੇ ਠੱਗੀ ਮਾਰਨ ਦਿਆ ਵਾ, ਮਤਲਬ ਕਿ ਪੂਰੀ ਉਹ ਠੱਗੀ ਤੁਹਾਡੇ ਨਾਲ ਮਾਰਦੇ ਆ। ਜਿਸ ਕਰਕੇ ਮੇਰੇ ਵੀਰ ਭਰਾ ਆਪਣੇ ਏਜੰਟਾਂ ਦੇ ਨਾਲ ਇਹ ਗੱਲ ਪਹਿਲਾਂ ਹੀ ਕਰ ਲਵੋ ਕਿ ਜਿਹੜੇ ਵਾ ਪੈਸਿਆਂ ਦੀ ਗੱਲ, ਕਿ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਅਤੇ ਪੈਸਿਆਂ ਦੀ ਗੱਲ ਕਰ ਲਓ ਕਿੰਨੇ ਕੁ ਪੈਸੇ ਲੱਗਣੇ ਵਾ। ਇਸ ਤੋਂ ਤੁਹਾਡੇ ਵੱਧ ਪੈਸੇ ਨਾ ਲੱਗਣ, 8 ਲੱਖ ਤੋਂ ਲੈ ਕੇ ਥੱਲੇ ਲਾ ਭਾਵੇਂ ਆ ਜਾਣਾ, ਭਾਵੇਂ ਤੁਹਾਡੇ 4 ਲੱਖ 'ਚ ਹੋ ਜਾਏ, ਤੁਹਾਡੇ ਭਾਵੇਂ 5 ਲੱਖ 'ਚ ਹੋ ਜਾਏ, ਪਰ ਇਸ ਤੋਂ ਵੱਧ ਨਾ ਲੱਗਣ ਮੇਰੇ ਵੀਰ ਭਰਾ, ਕਿਉਂਕਿ ਪੈਸੇ ਸਾਰਿਆਂ ਨੇ ਫੜ ਥੜ ਕੇ ਕਰਨੇ ਹੁੰਦੇ ਆ। ਪਰ ਮੈਂ ਤੁਹਾਨੂੰ ਤਾਂ ਦੱਸਣਾ ਕਿਉਂਕਿ ਜਿੰਨਾ ਰੇਟ ਚੱਲਦਾ ਇਟਲੀ ਦੇ ਵਿੱਚ ਉਹਦੇ ਬਾਰੇ ਮੈਂ ਹੁਣ ਗੱਲ ਕਰਨੇ ਆ ਕਿ ਇੰਨੇ ਰੇਟ ਵਿੱਚ ਜਿਹੜੇ ਪੇਪਰ ਵਾ ਉਹ ਭਰੇ ਜਾਂਦੇ, ਨਿਕਲ ਵੀ ਜਾਂਦੇ ਆ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੀ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।